ਚੱਕਰਦਾਰ ਤਿਹਾਈ। ਚੱਕਰਦਾਰ ਤਿਹਾਈ ਉਹਨੂੰ ਕਹਿੰਦੇ ਆ ਜਿਹਦੇ ਆਪਣੇ ਪੱਲੇ ਦੇ ਵਿੱਚ ਵੀ ਤਿਹਾਈ ਹੋਵੇ। ਜੇ ਆਪਾਂ ਹੁਣ ਕੋਈ ਵੀ ਤਿਹਾਈ ਲੈ ਕੇ ਉਹਨੂੰ 3 ਵਾਰ ਵਜਾ ਦਈਏ ਤਾਂ ਸਾਡੀ ਚੱਕਰਦਾਰ ਤਿਹਾਈ ਬਣ ਗਈ। ਆਮ ਤੌਰ 'ਤੇ ਇਕੱਲੇ ਪੱਲੇ ਹੀ ਨਹੀਂ ਹੁੰਦੇ ਚੱਕਰਦਾਰ ਤਿਹਾਈ ਦੇ ਵਿੱਚ, ਕਿਉਂਕਿ ਫਿਰ ਤਾਂ ਉਹ ਇੱਕੋ ਚੀਜ਼ 9 ਵਾਰੀ ਵੱਜ ਜਾਣੀ ਆ। ਕਿਉਂਕਿ ਜੇ ਆਪਾਂ 3 ਪੱਲੇ ਲੈ ਕੇ ਉਹਨਾਂ ਨੂੰ ਫਿਰ ਉਹਨਾਂ ਦੀ ਤਿਹਾਈ ਬਣਾ ਦੇਈਏ ਤਾਂ ਉਹ 9 ਵਾਰੀ ਚੀਜ਼ ਵੱਜ ਗਈ। ਪਰ ਆਮ ਤੌਰ 'ਤੇ ਕੀ ਹੁੰਦਾ ਕਿ ਅਸੀਂ ਮੁਖੜੇ ਵਾਲੀ ਕੋਈ ਚੀਜ਼ ਲੈ ਲੈਂਦੇ ਹਾਂ, ਫਿਰ ਮੁਖੜਾ, ਫਿਰ ਪੱਲਾ ਪੱਲਾ ਪੱਲਾ, ਫਿਰ ਮੁਖੜਾ, ਫਿਰ ਪੱਲਾ ਪੱਲਾ ਪੱਲਾ, ਫਿਰ ਮੁਖੜਾ, ਫਿਰ ਪੱਲਾ ਪੱਲਾ ਪੱਲਾ। ਇਸ ਤਰੀਕੇ ਨਾਲ ਤਿਹਾਈ ਵਿੱਚ ਵੀ ਬਣ ਜਾਂਦੀ ਆ ਅਤੇ ਸਾਡੀ ਉਹ ਪੂਰੀ ਵੀ ਇੱਕ ਚੀਜ਼ ਬੜੀ ਤਿਹਾਈ ਬਣ ਜਾਂਦੀ ਆ। ਹੁਣ ਇੱਥੇ ਤੁਸੀਂ ਸ਼ਾਇਦ ਕਈ ਲੋਕਾਂ ਨੂੰ ਕਹਿੰਦੇ ਹੁਣ ਸੁਣਿਆ ਹੋਵੇ ਕਿ ਚੱਕਰਦਾਰ ਤਿਹਾਈ ਉਹ ਹੁੰਦੀ ਆ ਜਿਹੜੀ ਕਈ ਚੱਕਰਾਂ 'ਚ ਆਵੇ। ਅਸਲ ਵਿੱਚ ਇਹ ਜ਼ਰੂਰੀ ਨਹੀਂ ਹੈਗਾ ਕਿ ਚੱਕਰ ਨੂੰ ਆਵਰਤਨ ਵੀ ਕਹਿ ਦਿੰਦੇ ਆ। ਤਾਲ ਦੇ ਇੱਕ ਚੱਕਰ ਨੂੰ ਆਵਰਤਨ ਕਹਿੰਦੇ ਆ। ਜਿਹੜੀਆਂ ਤਿਹਾਈਆਂ ਆ ਉਹ ਜਿਹੜੀਆਂ ਚੱਕਰਦਾਰ ਤਿਹਾਈਆਂ ਉਹ ਆਮ ਤੌਰ 'ਤੇ ਬਹੁਤੇ ਆਵਰਤਨਾਂ 'ਚ ਆਉਂਦੀਆਂ। 3 ਤਾਲ ਦੀਆਂ ਤੁਸੀਂ ਬਹੁਤ ਤਿਹਾਈਆਂ ਦੇਖੋਗੇ ਜਿਹੜੀਆਂ 4 ਆਵਰਤਨਾਂ 'ਚ ਆਉਂਦੀਆਂ। ਪਰ ਜੇ ਹੁਣ ਤੁਸੀਂ ਉੱਦਾਂ ਹੀ ਕੁਛ ਕਹਿ ਦਿਓ ਗਦੀ ਗਨ ਧਾ ਗਦੀ ਗਨ ਧਾ ਗਦੀ ਗਨ ਧਾ, ਇਹ ਤੁਹਾਡੇ ਕੋਲ 5 ਮਾਤਰਾ ਹੋ ਗਈਆਂ। ਹੁਣ ਇਹ ਤਿਹਾਈ ਵੀ ਆ। ਹੁਣ ਸਾਨੂੰ ਪਤਾ ਵੀ 5 ਮਾਤਰਾ ਦੀ ਜੇ ਤਿਹਾਈ ਪੰਜੂ ਤੇ 15 ਇੱਕ ਇੱਕ ਵਿਚਾਲੇ ਦਮ ਲੈ ਕੇ ਵਜਾ ਦੇਈਏ ਤਾਂ ਉਹ 3 ਤਾਲ 'ਚ ਆ ਜਾਣੀ ਆ। ਸੋ ਹੁਣ ਇਹਦਾ ਮਤਲਬ ਜੇ ਵਜਾ ਦੇਈਏ ਗਦੀ ਗਨ ਧਾ ਗਦੀ ਗਨ ਧਾ ਗਦੀ ਗਨ ਧਾ ਦਮ, ਗਦੀ ਗਨ ਧਾ ਗਦੀ ਗਨ ਧਾ ਗਦੀ ਗਨ ਧਾ ਦਮ, ਗਦੀ ਗਨ ਧਾ ਗਦੀ ਗਨ ਧਾ ਗਦੀ ਗਨ ਧਾ। ਸੋ ਹੁਣ ਇਹ ਸਾਡੀ ਤਿਹਾਈਆਂ ਵੀ 3 ਵੱਜ ਗਈਆਂ ਅਤੇ ਹਰੇਕ ਪੱਲੇ 'ਚ ਵੀ ਤਿਹਾਈ ਆ ਅਤੇ ਟੈਕਨੀਕਲੀ ਇਹਨੇ ਸਾਰੀਆਂ ਰਸਮਾਂ ਪੂਰੀਆਂ ਕਰ ਦਿੱਤੀਆਂ ਚੱਕਰਦਾਰ ਤਿਹਾਈ ਦੀਆਂ। ਪਰ ਆਮ ਤੌਰ 'ਤੇ ਚੱਕਰਦਾਰ ਤਿਹਾਈਆਂ ਬੜੀਆਂ ਹੁੰਦੀਆਂ ਅਤੇ ਮੁਖੜੇ ਵਾਲੀਆਂ ਹੁੰਦੀਆਂ। ਹੁਣ ਜਿੱਦਾਂ ਮੈਂ ਪਹਿਲਾਂ ਤੁਹਾਨੂੰ ਕਿਹਾ ਕਿ 4 ਆਪਣੇ ਆਵਰਤਨਾਂ ਦੀਆਂ ਤਿਹਾਈਆਂ ਬਹੁਤ ਆ 3 ਤਾਲ ਦੇ ਵਿੱਚ। ਸੋ ਹੁਣ ਆਪਾਂ ਦੇਖਦੇ ਹਾਂ 4 ਤੋਂ ਹੀ ਸ਼ੁਰੂ ਕਰਦੇ ਹਾਂ। ਹੁਣ ਆਪਾਂ ਇਹ ਦੇਖੀਏ ਕਿ ਜੇ 3 ਤਾਲ ਦੀ 4 ਆਵਰਤਨਾਂ ਦੇ ਵਿੱਚ ਜਾਂ ਕਿਸੇ ਵੀ ਤਾਲ ਦੀ ਕਿੰਨੇ ਵੀ ਆਵਰਤਨਾਂ 'ਚ ਚੱਕਰਦਾਰ ਤਿਹਾਈ ਬਣਾਉਣੀ ਹੋਵੇ ਤਾਂ ਉਹਦਾ ਫਾਰਮੂਲਾ ਕੀ ਹੋਊਗਾ। ਜਿੱਦਾਂ ਆਪਾਂ ਦੇਖਿਆ ਸੀ ਕਿਸੇ ਤਾਲ ਦੀ ਸਮ ਤੋਂ ਸਮ ਤਿਹਾਈ ਬਣਾਉਣ ਦਾ ਫਾਰਮੂਲਾ ਕੀ ਸੀ, ਤਾਲ ਜਮਾ 1/3। ਅਤੇ ਹੁਣ ਕੀ ਕਰ ਲੈਣਾ ਆਪਾਂ, ਤਾਲ ਗੁਣਾ ਕਿੰਨੇ ਆਵਰਤਨਾਂ 'ਚ ਆਪਾਂ ਲਿਆਉਣੀ ਆ ਤਿਹਾਈ ਜਮਾ 1, ਉਹ ਸਮ ਦੀ ਲਈ। ਹੁਣ ਦੇਖੋ ਕਿ ਆਪਾਂ ਚਾਹੁੰਦੇ ਹਾਂ 4 ਚੱਕਰਾਂ 'ਚ ਲਿਆਉਣਾ। ਹੁਣ ਸਾਨੂੰ ਪਤਾ ਕਿ 3 ਤਾਲ ਦੀਆਂ 16 ਮਾਤਰਾ ਹੁੰਦੀਆਂ। ਸੋ ਹੁਣ ਆਪਾਂ 16 ਗੁਣਾ 4 ਜਮਾ 1 ਕਰ ਲੈਣਾ। 16 ਚੌਕੇ 64 ਜਮਾ 1 65, 65/3 ਹੋ ਗਿਆ। ਅਤੇ ਹੁਣ ਇਹ ਕੀ ਬਣਿਆ 21 ਤੀਆ 63, 21 ਦਾ ਪੱਲਾ ਬਣਨਾ ਅਤੇ 2 ਸਾਡੇ ਕੋਲ ਵਾਧੂ ਬਚ ਗਏ, ਉਹ ਆਪਾਂ ਵਿਚਾਲੇ ਇੱਕ ਇੱਕ ਦਮ ਦੇ ਲੈਣਾ। ਅਤੇ ਹੁਣ 21 ਮਾਤਰਾ ਬਾਰੇ ਸੋਚੀਏ ਕਿ ਇੱਕ ਪੱਲਾ ਜਿਹੜਾ ਹੋਣਾ ਉਹ ਹੁਣ ਤੁਸੀਂ ਇੱਦਾਂ ਵੀ ਬਣਾ ਸਕਦੇ ਆ ਕਿ ਤੁਸੀਂ 7 ਮਾਤਰਾ ਦੀ ਤਿਹਾਈ ਬਣਾ ਲਈ ਅਤੇ ਉਹਨੂੰ ਦਮ ਦੇ ਕੇ ਫਿਰ ਉਹ ਤਿਹਾਈ ਵਜਾ ਦਿਓ, ਫਿਰ ਦਮ ਲੈ ਕੇ ਫਿਰ ਤਿਹਾਈ ਵਜਾ ਦਿਓ ਅਤੇ 7 ਤਿਆ 21, 7 ਤਿਆ 21, 7 ਤਿਆ 21 ਤੋਂ ਉਹ ਆ ਤਾਂ ਜਾਣੀ ਆ। ਪਰ ਜਿੱਦਾਂ ਮੈਂ ਕਿਹਾ ਕਿ ਉਹ ਰੈਪੀਟੀਸ਼ਨ ਜਿਹਾ ਬਹੁਤ ਹੋ ਜਾਣਾ। ਅਤੇ ਆਮ ਤੌਰ 'ਤੇ ਪਹਿਲਾਂ ਆਪਾਂ ਕੋਈ ਮੁਖੜਾ ਬਣਾ ਲਈਦਾ ਅਤੇ ਫਿਰ ਕੋਈ ਤਿਹਾਈ ਬਣਾ ਲਈਦੀ ਆ। ਅਤੇ ਸੰਗੀਤ ਦੇ ਵਿੱਚ ਇਸ ਗੱਲ ਦਾ ਬੜਾ ਮਹੱਤਵ ਆ ਕਿ ਇਕੱਲੀਆਂ ਮਾਤਰਾ ਹੀ ਪੂਰੀਆਂ ਨਹੀਂ ਕਰਨੀਆਂ, ਇਕੱਲੇ ਸੁਰੇ ਹੀ ਟਾਈਮ ਪੂਰਾ ਨਹੀਂ ਕਰਨਾ, ਉਹਨੂੰ ਕ੍ਰੀਏਟਿਵਲੀ ਆਪਾਂ ਕਿੱਦਾਂ ਕਰ ਸਕਦੇ ਹਾਂ ਤਾਂ ਕਿ ਉਹ ਸੋਹਣਾ ਲੱਗੇ, ਤਾਂ ਕਿ ਉਹ ਰੌਚਕ ਲੱਗੇ, ਦਿਲਚਸਪ ਲੱਗੇ। ਅਤੇ ਜਿੱਦਾਂ ਹੁਣ ਆਪਾਂ ਇਹਦੇ ਵਿੱਚ ਦੇਖਦੇ ਹਾਂ ਕਿ 21 ਮਾਤਰਾ ਦਾ ਪੱਲਾ ਬਣਾਉਣਾ। ਹੁਣ ਆਪਾਂ 21 ਮਾਤਰਾ ਦੀ ਦਮਦਾਰ ਇੱਕ ਚੱਕਰਦਾਰ ਦੇਖਦੇ ਹਾਂ 3 ਤਾਲ ਦੇ ਵਿੱਚ ਕਿੱਦਾਂ ਆਉਂਦੀ ਹੈ। ਮੈਂ ਤੁਹਾਨੂੰ ਥੋੜ੍ਹਾ ਹੌਲੀ ਬੋਲ ਕੇ ਦੱਸਦਾ। ਦੇਖੋ 1 2 3 4 5 6 7 8 9 10 11 12 13 14 15 16 17 18 19 20 21 ਇੱਥੇ ਆ ਕੇ ਪੱਲਾ ਮੁੱਕਣਾ ਚਾਹੀਦਾ ਅਤੇ ਫਿਰ ਇੱਕ ਬਰੇਕ ਆ ਜਾਣੀ ਆ ਅਤੇ ਉਹ ਤੋਂ ਬਾਅਦ ਫਿਰ ਇੱਥੋਂ ਚੁੱਕ ਹੋਣਾ। ਜਿੱਦਾਂ ਇਹ ਦੇਖੋ ਇਹ ਹੈ, ਹੋਰ ਹੌਲੀ ਕਰ ਲੈਂਦੇ ਹਾਂ 1 2 3 4 ਕਤ ਟਿੱਗ ਤਿੱਟ ਦਿਨ ਕਤ ਟਿੱਗ ਤਿੱਟ ਦਿਨ ਧਿੱਟ ਕਤਾਨ ਧਿੱਟ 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 ਧਾਗੇ ਤਿੱਟ ਧਾ ਕਿੜਤਕ ਤਾ ਕਿੜਤਕ ਤੂੰ ਕਿੜਤਕ ਤਾ ਕਿੜਤਕ ਤੇ ਧਾਨ ਧਾਨ ਧਾ ਕਿੜਤਕ ਤੇ ਧਾਨ ਧਾਨ ਧਾ ਕਿੜਤਕ ਤੇ ਧਾਨ ਧਾਨ ਧਾ। ਹੁਣ ਇਹ ਇੱਥੇ ਆ ਗਈ ਆ ਅਤੇ ਇਹ ਤੋਂ ਬਾਅਦ ਆਪਾਂ ਇੱਕ ਮਾਤਰਾ ਛੱਡ ਦੇਣੀ ਆ। ਅਤੇ ਹੁਣ ਇਹਨੂੰ ਆਪਾਂ ਸਾਰੀ ਨੂੰ ਫਲੋ 'ਚ ਦੇਖਦੇ ਹਾਂ ਕਿ ਇਹ ਕਿੱਦਾਂ ਆਊਗੀ। ਇਹਨੂੰ ਪਹਿਲਾਂ 21 ਤੋਂ ਬਾਅਦ 22 ਦਾ ਦਮ ਆ ਕੇ ਫਿਰ 21 ਵੱਜ ਕੇ 43 'ਤੇ ਮੁੱਕ ਜਾਣਾ, ਫਿਰ 44 ਦਾ ਦਮ ਆ ਕੇ ਫਿਰ 21 ਵੱਜ ਕੇ 44 ਜਮਾ 21 65 'ਤੇ ਮੁੱਕ ਜਾਣਾ। ਥੋੜ੍ਹਾ ਜਿਹਾ ਫਲੋ 'ਚ ਦੇਖਦੇ ਹਾਂ।
ਕਤ ਟਿਕ ਟਿਟ ਤਨ ਕਤ ਟਿਕ ਟਿਟ ਤਨ ਧਿਟਕ ਤਾਨ ਦਿਟ ਧਿਟ ਧਿਟ ਤਾਗੇ ਟਿਟ ਧਾ ਕਿੜਕ ਤਾ ਕਿੜਕ ਤੂੰ ਕਿੜਕ ਤਾ ਕਿੜਕ ਤੇ ਧਾਨ ਧਾਨ ਧਾ ਕਿੜਕ ਤੇ ਧਾਨ ਧਾਨ ਧਾ ਕਿੜਕ ਤੇ ਧਾਨ ਧਾਨ ਧਾ ਕਤ ਟਿਕ ਟਿਟ ਤਨ ਕਤ ਟਿਕ ਟਿਟ ਤਨ ਧਿਟਕ ਤਾਨ ਦਿਟ ਧਿਟ ਧਿਟ ਤਾਗੇ ਟਿਟ ਧਾ ਕਿੜਕ ਤਾ ਕਿੜਕ ਤੂੰ ਕਿੜਕ ਤਾ ਕਿੜਕ ਤੇ ਧਾਨ ਧਾਨ ਧਾ ਕਿੜਕ ਤੇ ਧਾਨ ਧਾਨ ਧਾ ਕਿੜਕ ਤੇ ਧਾਨ ਧਾਨ ਧਾ ਕਤ ਟਿਕ ਟਿਟ ਤਨ ਕਤ ਟਿਕ ਟਿਟ ਤਨ ਧਿਟਕ ਤਾਨ ਦਿਟ ਧਿਟ ਧਿਟ ਤਾਗੇ ਟਿਟ ਧਾ ਕਿੜਕ ਤਾ ਕਿੜਕ ਤੂੰ ਕਿੜਕ ਤਾ ਕਿੜਕ ਤੇ ਧਾਨ ਧਾਨ ਧਾ ਕਿੜਕ ਤੇ ਧਾਨ ਧਾਨ ਧਾ ਕਿੜਕ ਤੇ ਧਾਨ ਧਾਨ ਧਾ। ਸੋ ਇਸ ਤਰੀਕੇ ਨਾਲ ਆਈ ਆ। ਹੁਣ ਆਪਾਂ ਸੋਚੀਏ ਕਿ ਜੇ ਆਪਾਂ ਤੀਨ ਤਾਲ ਦੇ ਵਿੱਚ ਚੌਹਾਂ ਹੀ ਸਰਕਲਾਂ ਦੇ ਵਿੱਚ 65 ਮਾਤਰਾ ਦੇ ਵਿੱਚ ਇਹਦਾ ਮਤਲਬ ਬੇਦਮ ਚੱਕਰਦਾਰ ਬਣਾਉਣੀ ਹੋਵੇ ਤਾਂ ਕਿੱਦਾਂ ਬਣਾਉਣੀ ਆ। ਹੁਣ ਅਸੀਂ 21 ਮਾਤਰਾ ਦਾ ਇਹ ਪੱਲਾ ਬਣਾਇਆ, ਜੇ ਇਹਨੂੰ ਆਪਾਂ 21.5 ਦਾ ਕਰ ਲਈਏ ਤਾਂ 64 'ਚ ਮੁੱਕ ਜਾਣਾ। ਇਹਦਾ ਮਤਲਬ ਉੱਥੇ 65 ਸ਼ੁਰੂ ਹੋ ਜਾਣਾ। ਸੋ ਆਪਾਂ ਦੇਖਦੇ ਹਾਂ ਇਹਦੀ ਇੱਕ ਹੋਰ ਤਿਹਾਈ ਦੇਖਦੇ ਹਾਂ। ਇੱਥੇ ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸ ਦਿਆਂ ਕਿ ਜਦੋਂ ਆਪਾਂ ਹੁਣ ਆਪਣੀ ਥਿਊਰੀ ਦੇਖ ਰਹੇ ਹਾਂ ਨਾ ਸਾਰੀ ਆਪਣੇ ਰਿਦਮ ਦੀ, ਤੇ ਆਪਾਂ ਇਹਨਾਂ ਨੂੰ ਇੱਦਾਂ ਬੋਲੀਦਾ ਕਿਟ ਤੱਕ ਗਦੀ ਗਿਨ ਧਾ, ਕਿਟ ਤੱਕ ਗਦੀ ਗਿਨ ਧਾ, ਕਿਟ ਤੱਕ ਗਦੀ ਗਿਨ ਧਾ। ਜੇ ਪੁੱਠਾ ਚੱਕਣਾ ਤਾਂ ਕਿਟ ਤੱਕ ਗਦੀ ਗਿਨ ਧਾ, ਕਿਟ ਤੱਕ ਗਦੀ ਗਿਨ ਧਾ, ਕਿਟ ਤੱਕ ਗਦੀ ਗਿਨ ਧਾ, ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਮਾਤਰਾ ਕਿੱਥੇ ਸੀ। ਪਰ ਜਦੋਂ ਵਜਾਉਣਾ ਜਾਂ ਸਟੇਜ 'ਤੇ ਬੋਲਣਾ ਜਾਂ ਤੁਸੀਂ ਕੋਈ ਸਰਗਮ ਦੇ ਵਿੱਚ ਜਾਂ ਕਿਸੇ ਹੋਰ ਚੀਜ਼ 'ਤੇ ਸਾਜ਼ 'ਤੇ ਕੋਈ ਚੀਜ਼ ਵਜਾਉਣੀ ਆ ਤਾਂ ਉਹਦੇ ਐਕਸੈਂਟ 'ਚ ਫਰਕ ਨਹੀਂ ਪੈਣ ਦੇਣਾ। ਇਹ ਪਤਾ ਨਾ ਲੱਗੇ ਕਿ ਉਹ ਪੁੱਠੀ ਤੋਂ ਚੱਲ ਰਹੀ ਕਿ ਸਿੱਧੀ ਤੋਂ ਚੱਲ ਰਹੀ ਆ। ਉਹਨੂੰ ਉਸੇ ਤਰੀਕੇ ਨਾਲ ਵਜਾਉਣਾ ਜਿਸ ਤਰੀਕੇ ਨਾਲ ਉਹ ਪਹਿਲਾਂ ਵੱਜਦਾ ਸੀ। ਪਰ ਹੁਣ ਕਿਉਂਕਿ ਆਪਾਂ ਪਰਫੋਰਮੈਂਸ ਨਹੀਂ ਦੇ ਰਹੇ, ਆਪਾਂ ਸਿੱਖ ਰਹੇ ਹਾਂ, ਇਸ ਕਰਕੇ ਆਪਾਂ ਮਾਤਰਾਵਾਂ 'ਤੇ ਜ਼ੋਰ ਦੇ ਰਹੇ ਹਾਂ ਕਿ ਪਤਾ ਲੱਗ ਜਾਵੇ ਕਿ ਇਹਦਾ ਐਕਸੈਂਟ ਕਿੱਥੇ ਆ ਰਿਹਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ, ਮੈਂ ਇੱਕ ਤੁਹਾਨੂੰ ਇਹ ਸੁਣਾਉਣਾ ਚੱਕਰਦਾਰ। ਦੇਖੋ 21.5 ਮਾਤਰਾ ਦਾ ਇਹਦਾ ਪੱਲਾ, ਪਰ ਜਿਹੜੀ ਇਹਦੀ ਪੱਲੇ ਦੇ ਵਿੱਚ ਤਿਹਾਈ ਆ ਉਹਦੇ ਵਿੱਚ ਵੀ 60 ਹੈ, ਜਿਹਨੂੰ ਕਹਿ ਲੈਂਦੇ ਅਸੀਂ, ਉਹਦੇ ਵਿੱਚ ਵੀ 60 ਪਾਈ ਹੋਈ ਆ। ਅਤੇ ਉਹਦੇ ਵਿੱਚ ਵੀ ਜਿਹੜਾ ਵਿਚਾਲਲਾ ਪੱਲਾ ਪਹਿਲੀ ਵਾਰੀ ਪੁੱਠਾ ਹੋ ਜਾਂਦਾ ਅਤੇ ਦੂਜੀ ਵਾਰੀ ਕਿਉਂਕਿ ਸਾਰਾ ਪੱਲਾ ਪੁੱਠਾ ਚੱਕ ਹੁੰਦਾ, ਇਹਦਾ ਮਤਲਬ ਪਹਿਲਾ ਅਤੇ ਤੀਜਾ ਪੱਲਾ ਪੁੱਠਾ ਹੋ ਜਾਂਦੇ, ਦੂਜਾ ਪੱਲਾ ਸਿੱਧਾ ਹੋ ਜਾਂਦਾ ਅਤੇ ਤੀਜੀ ਵਾਰੀ ਫਿਰ ਉਹ ਪਹਿਲੀ ਵਾਂਗ ਹੀ ਵੱਜਦੀ ਆ। ਅਤੇ ਮੈਂ ਤੁਹਾਨੂੰ ਇਹ ਦੱਸਦਾ, ਦੇਖੋ ਇਹ ਆਉਂਦੀ ਹੈਗੀ ਆ 1 2 3 4 ਕਤ ਤਿੱਟ ਤਿੱਟ ਤਾਗੇ ਤਿਰਕਿੜ ਤਿਕ ਤਾਕੇ ਤਿਰਕਿੜ ਤਿਕ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗੇ ਤਿਰਕਿੜ ਤਿਕ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗਦੀ ਗਿਨ ਧਾ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗਦੀ ਗਿਨ ਧਾ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗਦੀ ਗਿਨ ਧਾ। ਹੁਣ ਦੇਖੋ ਇੱਥੇ ਆਈ ਆ, ਇੱਥੋਂ ਇਹਨੂੰ ਆਪਾਂ ਪੁੱਠੀ ਚੁੱਕ ਲੈਣਾ। ਅਤੇ ਹੁਣ ਮੈਂ ਤੁਹਾਨੂੰ ਇਹ ਸਾਰੀ ਬੋਲ ਕੇ ਦਿਖਾਲਦਾ ਇਸੇ ਤਰੀਕੇ ਨਾਲ, ਅਤੇ ਤੁਸੀਂ ਦੇਖ ਲਿਓ ਕਿ ਇਹ ਹੁਣ 65 ਮਾਤਰਾ ਦੇ ਵਿੱਚ ਬਿਨਾਂ ਕਿਸੇ ਬ੍ਰੇਕ ਤੋਂ ਆ ਜਾਣੀਆਂ। ਮੈਨੂੰ ਜੇ ਵਿਚਾਲੇ ਸਾਹ ਲੈਣਾ ਪਿਆ ਤਾਂ ਕੋਈ ਨਹੀਂ, ਗਿਣਤੀ ਚੱਲਦੀ ਰਹੂਗੀ। 1 2 3 4 ਕਤ ਤਿੱਟ ਤਿੱਟ ਤਾਗੇ ਤਿਰਕਿੜ ਤਿਕ ਤਾਕੇ ਤਿਰਕਿੜ ਤਿਕ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗੇ ਤਿਰਕਿੜ ਤਿਕ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗਦੀ ਗਿਨ ਧਾ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗਦੀ ਗਿਨ ਧਾ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗਦੀ ਗਿਨ ਧਾ ਕਤ ਤਿੱਟ ਤਿੱਟ ਤਾਗੇ ਤਿਰਕਿੜ ਤਿਕ ਤਾਕੇ ਤਿਰਕਿੜ ਤਿਕ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗੇ ਤਿਰਕਿੜ ਤਿਕ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗਦੀ ਗਿਨ ਧਾ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗਦੀ ਗਿਨ ਧਾ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗਦੀ ਗਿਨ ਧਾ ਕਤ ਤਿੱਟ ਤਿੱਟ ਤਾਗੇ ਤਿਰਕਿੜ ਤਿਕ ਤਾਕੇ ਤਿਰਕਿੜ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗੇ ਤਿਰਕਿੜ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗਦੀ ਗਿਨ ਧਾ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗਦੀ ਗਿਨ ਧਾ ਤਾਕੇ ਟਿੱਦਾ ਤਿੱਟ ਕਿੜਦਾ ਤਿੱਟ ਕੱਤਾ ਗਦੀ ਗਿਨ ਧਾ। ਸੋ ਇਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਉਹ 21.5 ਮਾਤਰਾ ਦਾ ਪੱਲਾ ਹੋ ਕੇ ਬੇਦਮ ਚੱਕਰਦਾਰ ਆ ਗਈ। ਅਤੇ ਇਸੇ ਤਰੀਕੇ ਨਾਲ ਆਪਾਂ ਕਿਸੇ ਵੀ ਤਾਲ ਦੀ ਚੱਕਰਦਾਰ ਜਾਂ ਆਪਾਂ ਦਮਦਾਰ ਜਾਂ ਬੇਦਮ ਬਣਾਉਣੀ ਹੋਵੇ ਤਾਂ ਉਹਨੂੰ ਇਸੇ ਫਾਰਮੂਲੇ ਨਾਲ ਬਣਾ ਲੈਣਾ। ਤਾਲ ਗੁਣਾ ਜਿੰਨੇ ਚੱਕਰਾਂ 'ਚ ਉਹ ਲਿਆਉਣੀ ਆ, ਅਤੇ ਉਹ ਤੋਂ ਬਾਅਦ ਉਹਦੇ ਵਿੱਚ ਜਮ੍ਹਾਂ 1 ਕਰਕੇ ਅਤੇ ਉਹਨੂੰ ਆਪਾਂ ਤਿੰਨਾਂ 'ਤੇ ਵੰਡ ਲੈਣਾ। ਹੁਣ ਜੇ ਆਪਾਂ 3 ਤਾਲ ਦੀ 5 ਚੱਕਰਾਂ 'ਚ ਲਿਆਉਣੀ ਹੋਵੇ ਤਾਂ 16 ਗੁਣਾ 5 ਜਮ੍ਹਾਂ 1/3, 16 5 80, 80 ਤੇ ਜਮ੍ਹਾਂ 1 81, 81/3 27 ਮਾਤਰਾ ਦਾ ਪੱਲਾ ਬਣ ਜਾਣਾ। ਕੋਈ ਐਡੀ ਗੱਲ ਨਹੀਂ। ਅਤੇ ਹੁਣ ਆਪਾਂ ਅਗਲੇ ਆਪਣੇ ਲੈਸਨ ਦੇ ਵਿੱਚ ਇਹ ਦੇਖਾਂਗੇ ਕਿ ਫਰਮਾਇਸ਼ੀ ਚੱਕਰਦਾਰ ਕਿੱਦਾਂ ਬਣਾਈ ਦੀ ਆ।